सत्सकाल नमस्कार आदाब, तुसीं देख रहे हो V24 टीवी। मैं अभिकेत सर, मैं तनु। जिवें कि आपां हर वार अलग अलग विषय ते गलबात करदे आ, तुहाडे नाल राबता करदे आ, कुछ गल्लां सांझियां करदे आ, मैडम करदे ने, मैं करदा हां, है ना। तो बस उन्हां गल्लां बातें करना, आपां फिर आए हां शो लैके, हाजिर होए हां विजन पंजाब। तो विजन पंजाब दे विच आपां बेसिकली अपने आस पास दीआं गल्लां बातें करदे आ, है ना, कि अपने आस पास किदां दा माहौल आ। हुण जिवें कि जे आपां गल कर लईए, गर्मी बहुत ज़्यादा, है ना, गर्मी ने मतलब चिपचिप वाला मौसम होंदा, बाहर आपां निकल नहीं सकदे, लू वगदी पई आ, है ना, टैंपरेचर जिहड़ा आ ओह 40-45 तक चल जांदा। ते ਹੁਣ ਤਾਂ ਜਦੋਂ ਪਹਿਲਾਂ ਜੇ ਆਪਾਂ ਪਹਿਲਾਂ ਦੀ ਗੱਲ ਕਰੀਏ ਤਾਂ ਕਰੀ ਲੋਕੀ ਪੱਖੇ ਦੇ ਬਿਨਾਂ ਵੀ ਰਹਿ ਲੈਂਦੇ ਸੀਗੇ, ਹੁਣ ਤਾਂ ਯਾਰ ਏਸੀ ਤੋਂ ਬਗੈਰ। ਹਾਂ, ਅਬ ਕਿਉਂਕਿ ਗਰਮੀ ਇਤਨੀ ਜ਼ਿਆਦਾ ਕਿਉਂ ਹੋ ਗਈ ਹੈ? ਬਿਕੋਜ਼ ਕਿ ਪੋਲਿਊਸ਼ਨ। हाँ, yes. पोल्यूशन एक तरीके का बहुत इतना ज्यादा मतलब कि हो चुका हुआ है कि उससे हमारी गर्मी और भी ज्यादा हो चुकी है, बढ़ गई है। yes. क्योंकि मैं वही गल करन दा कि शायद पता नहीं किदा दा दौर आ गया या किदा दा माहौल बन गया अपने आसे पासे यार, कि हुण जदों मैं जो छोटे हुंदे जी आपां गल्लां बातां करीए ना, कि पहलां असीं पक्षियां झलदे हुंदे सीगे, है ना, ते उहदे च वी चलो किन्ना आराम हुंदा सीगा जदों बत्ती लाइट जाणी, है ना, बत्ती जाणी, सारयां ने वेहड़े च इकट्ठे होए जाणा। ਹੁਣ ਤਾਂ ਚਲੋ ਟੈਕਨੋਲੋਜੀ ਇੱਦਾਂ ਦੀ ਆ ਗਈ ਕਿ ਆਪਣੇ ਘਰ ਇਨਵਰਟਰ ਲੱਗ ਗਏ ਜਾਂ ਜਨਰੇਟਰ ਲੱਗ ਗਏ, ਸਾਨੂੰ ਕਿਤੇ ਨਾ ਕਿਤੇ ਪਤਾ ਹੀ ਨਹੀਂ ਲੱਗਦਾ, ਹੈ ਨਾ, ਬੱਤੀ ਗਈ ਆਈ ਦਾ। ਪਰ ਆਪਣੇ ਸਰੀਰ ਦੇਖੋ ਯਾਰ ਕਿੱਦਾਂ ਦੇ ਬਣ ਗਏ ਆ। ਮੈਂ ਆਪ ਉੱਦਣ ਹੈਰਾਨ ਹੋਇਆ ਮੈਂ ਸੋਚ ਕੇ ਇਹ ਕਿ ਮੈਂ ਜਦੋਂ ਘਰੋਂ ਜਾਣ ਲੱਗਾ ਬਾਹਰ, ਤਾਂ ਮੇਰਾ ਬਾਹਰ ਨਿਕਲਣ ਨੂੰ ਮਤਲਬ ਦਿਲ ਹੀ ਨਹੀਂ ਕੀਤਾ। ਹੁਣ ਅਸੀਂ ਲੋਕ ਆਦੀ ਹੋ ਗਏ ਆ, ਹੈ ਨਾ, ਏਸੀ ਤੋਂ ਬਿਨਾਂ ਸਾਨੂੰ ਨੀਂਦ ਨਹੀਂ ਆਉਂਦੀ, ਹੈ ਨਾ, ਏਸੀ ਤੋਂ ਬਿਨਾਂ ਨੀਂਦ ਨਹੀਂ ਆਉਂਦੀ ਘਰੇ, ਹੈ ਨਾ। ਪਹਿਲਾਂ ਜੇ ਸੋਚੀਏ ਤਾਂ ਪਹਿਲਾਂ ਜਿਹੜੇ ਪੁਰਾਣੇ ਪੁਰਖਾਂ ਪੁਰਖਾਂ ਦੀ ਗੱਲ ਕਰੀ, ਉਹ ਬਿਨਾਂ ਬੱਤੀ ਬੁੱਤੀ ਤੋਂ ਰਹਿੰਦੇ ਸੀਗੇ। ਪਹਿਲਾਂ ਕਿੱਥੇ ਬੱਤੀਆਂ ਹੁੰਦੀਆਂ ਸੀਗੀਆਂ? ਪਹਿਲੇ ਤਾਂ ਬੱਤੀ ਵੀ ਨਹੀਂ ਹੁੰਦੀ ਸੀ ਉੱਪਰ ਸੇ। ਅਗਰ ਹਮ ਉਸ ਸੇ ਆਗੇ ਕੀ ਜਨਰੇਸ਼ਨ ਕੀ ਬਾਤ ਕਰੇਂਗੇ, ਮੈਂ ਹਮਾਰੇ ਸੇ ਪਹਿਲੇ ਕੀ ਬਾਤ ਥੋੜੇ ਸੇ ਹਾਂ दादा दादी के टाइम की, वो भी तब पखे के टाइम में रह लेते थे, मतलब इतनी बिकॉज गर्मी उस टाइम इसलिए नहीं थी कि वहां पर उस टाइम इतना पोल्यूशन नहीं था। हाँ, पोल्यूशन नहीं सीगा, पेड़ पौधे ज़्यादा लगे। हुण जदों आपां जे गलबात करिए तां हुण पेड़ दे थले शाम नूं उहनां ने सिरवे सारा दिन बैठे रहना, सत्थ ला के, है ना, जिवें सत्थ जिवें आपणे पिंडां लगी हुंदी आ, है ना, दरख्तां थले बैठे रहना, ते उह शायद माहौल हुंदा सीगा। ते हुण शायद ग्लोबल वार्मिंग जिहनूं आपां कह रहे हैं ज़्यादा हो गया वा, ते उहदे करके गर्मी ज़्यादा हो गई आ, ते हर एक वैदर ते ना चेंज अलग अलग आण लग पिया। ਹੁਣ ਆਪਾਂ ਕਿੰਨਾ ਕੁਛ ਦੇਖਦੇ ਆ ਕਿ ਬਿਨ ਮੌਸਮ ਕਈ ਵਾਰ ਬਰਸਾਤ ਹੋ ਜਾਂਦੀ ਆ। ਯਸ, ਡੈਫੀਨੇਟਲੀ। ਅਭੀ ਹਮ ਥੋੜੇ ਦਿਨ ਪਹਿਲੇ ਕੀ ਬਾਤ ਕਰੇ ਤੋ ਇੱਕਦਮ ਸੇ ਗਰਮੀ ਤੇ ਔਰ ਇੱਕਦਮ ਸੇ ਹੀ ਮਤਲਬ ਬਾਰਿਸ਼ ਹੋਣ ਲੱਗ ਪਈ ਇੱਕਦਮ ਸੇ ਹੀ। अभी अब ये भी नहीं मतलब कि गैस भी नहीं कर पाओगे कि अभी सुबह धूप निकली होगी और शाम को बारिश पड़ जाएगी। वो यार जेड़ा साडे फोन वाला वेदर नहीं जेड़ा दसदा हुंदा, हुण ओहदे विच वी इदां हुंदा कि जदों मैं सवेरे कई बार आपां देखदे इदां हुंदा वा, मैं देखिया ना, देखां तां लिखिया हुंदा कि हांजी जी सारा दिन अज धुप रहणी आ, ओह दुपहर नूं जदों बदल हो जांदा थल्ले मौसम भी चेंज हो जांदा उहनां दा वी, बदल अज उहनां ने वी मतलब ज़्यादा, चलो इह तां चलो शायद चलो किते ना किते नैटवर्क नोटवर्क दा चक्कर होवे, वैसे मैं एवें मजाकिया तौर ते गल कीती, इदां हुंदा वा, है ना, कि आपां हुण किदां दे साडे शरीर नूं आदत पै गई है कि आपां लोग एसी तो बिना नहीं रह सकदे, है ना, गड्डी 'च बैठो। हुण जे हुण ये भी बहुत असर करदा कि जो असीं एसी 'चों निकल के बाहर गर्म हवा जांदे आ, फिर सानूं साडा सिर दुखदा, है ना, फिर सानूं सिर दुखण लग पैंदा, गर्म सिर तो हो जांदे आ। ये हुण आदतां पा लईआं वा असीं, टैक्नोलॉजी वध गई है, किते ना किते फायदेमंद भी आ। ਹੁਣ ਜੇ ਮੈਂ ਉੱਦਣ ਕਿਸੇ ਨਾਲ ਗੱਲ ਕੀਤੀ, ਮੈਂ ਕਿਹਾ ਸਰ ਮੈਂ ਕਿਸੇ ਆਫਿਸ ਵਿੱਚ ਗਿਆ ਸੀਗਾ, ਅਤੇ ਉਹ ਹੈ ਨਾ, ਮੈਂ ਉਹਨਾਂ ਨੇ ਕਿਹਾ, ਮੈਂ ਕਿਹਾ ਸਰ ਥੋੜ੍ਹੀ ਦੇਰ ਏਸੀ ਬੰਦ ਕਰ ਦਿਓ, ਕਹਿੰਦੇ ਅਸੀਂ ਏਸੀ ਬੰਦ ਨਹੀਂ ਕਰ ਸਕਦੇ, ਉਹਨਾਂ ਨੇ ਆਫਿਸ 'ਚ ਪੱਖੇ ਨਹੀਂ ਸੀ ਲੱਗੇ, ਕਿਉਂਕਿ ਹੁਣ ਸੀਲਿੰਗ ਚੱਲਦੀ ਆ, ਪਹਿਲਾਂ ਤਾਂ ਲੈਂਟਰ ਹੁੰਦੇ 10-10 ਫੁੱਟ 'ਤੇ, ਹੈ ਨਾ, 10-10 ਫੁੱਟ 'ਤੇ ਲੈਂਟਰ ਹੁੰਦੇ ਸੀਗੇ ਤਾਂ ਪੱਖੇ ਲੱਗਦੇ ਸੀਗੇ, ਚਲੋ 2 ਫੁੱਟ ਪੱਖਾ ਥੱਲੇ ਆ ਗਿਆ, ਹੈ ਨਾ, ਅਤੇ ਹੁਣ ਕੀ ਸੀਲਿੰਗ ਚੱਲਦੀ ਹੈ, ਸੀਲਿੰਗ ਆਲਰੇਡੀ 6-6, 6.5 ਫੁੱਟ 'ਤੇ ਸੀਲਿੰਗ ਹੁੰਦੀ ਹੈ, ਤਾਂ ਪੱਖੇ ਲੱਗਣੇ ਨਹੀਂ ਉੱਥੇ। ਦੂਜਾ ਕਿ ਉਹ ਕੰਪਿਊਟਰ ਕੰਪਿਊਟਰ ਯੂਜ਼ ਕਰਦੇ ਆ ਨਾ, ਮਸ਼ੀਨਰੀ ਲੱਗੀ ਹੋਈ ਆ, ਅਤੇ ਹੁਣ ਮਸ਼ੀਨਰੀ ਨੂੰ ਠੰਡਾ ਕਰਨ ਵਾਸਤੇ ਏਸੀ ਜ਼ਰੂਰੀ ਹੈ, ਹੈ ਨਾ, ਉਹ ਏਸੀ ਬੰਦ ਨਹੀਂ ਕਰ ਸਕਦੇ। ਅਤੇ ਫਿਰ ਮੈਂ ਸੋਚਿਆ ਕਿ ਯਾਰ ਹੁਣ ਦੇਖੋ ਕਿੱਦਾਂ ਆਪਾਂ ਲੋਕ ਨਾ ਕਿੱਦਾਂ ਮਤਲਬ ਇਸ ਇਹਨਾਂ ਚੀਜ਼ਾਂ ਦੇ, ਇਹਨਾਂ ਗੱਲਾਂ ਦੇ, ਇੱਦਾਂ ਦੇ ਮਾਹੌਲ ਦੇ ਆਦੀ ਹੋ ਗਏ ਹਾਂ, ਹੈ ਨਾ। ਅਤੇ ਮੈਂ ਅੱਛਾ, ਮੈਨੂੰ ਪਰਸੋਂ ਇੱਕ ਮੈਂ ਨਿਊਜ਼ ਦੇਖੀ ਸੋਸ਼ਲ ਮੀਡੀਆ 'ਤੇ ਹੀ ਕਿ ਹੁਣ ਕਿਉਂਕਿ ਲੋਕਡਾਊਨ ਲੱਗਾ ਹੋਇਆ ਸੀਗਾ, ਲੋਕ ਜਾਂਦੇ ਨਹੀਂ ਸੀ ਬਾਹਰ, ਆਪਾਂ ਘੁੰਮ ਨਹੀਂ ਸਕਦੇ ਕਿਉਂਕਿ ਜੇ ਦੂਸਰੀ ਸਟੇਟ 'ਚ ਜਾਣਾ ਫਿਰ ਆਪਾਂ ਨੂੰ ਟੈਸਟ ਕਰਾਉਣਾ ਪੈਂਦਾ ਸੀਗਾ, ਹੈ ਨਾ, ਤਾਂ ਜਾਂ ਉਹਨਾਂ ਨੂੰ ਰਿਪੋਰਟ ਦੇਣੀ ਪੈਂਦੀ ਸੀ ਨੈਗੇਟਿਵ ਦੀ, ਇੱਕ ਪ੍ਰੋਸੈਸ ਸੀਗਾ, ਅਤੇ ਸ਼ਾਇਦ ਉਹਦੇ ਕਰਕੇ ਆਪਾਂ ਘਰੋਂ ਬਾਹਰ ਜਾਂਦੇ ਨਹੀਂ, ਹੈ ਨਾ, ਨਹੀਂ ਜਾਂਦੇ ਸੀਗੇ, ਪੰਜਾਬ ਤੋਂ ਬਾਹਰ ਨਹੀਂ ਜਾਣਾ, ਸਟੇਟ ਤੋਂ ਆਪਣੀ ਤੋਂ ਬਾਹਰ ਨਹੀਂ ਜਾਣਾ। ਅਤੇ ਹੁਣ ਜਦੋਂ ਪਰਮਿਸ਼ਨ ਮਿਲ ਗਈ ਆ ਕਿ ਤੁਸੀਂ ਸਟੇਟ ਤੋਂ ਬਾਹਰ ਬਿਨਾਂ ਰਿਪੋਰਟ ਤੋਂ ਜਾ ਸਕਦੇ ਹੋ ਜਾਂ ਕਿੱਦਾਂ, ਕਿਉਂਕਿ ਗਰਮੀ ਆ, ਲੋਕ ਹੁਣ ਕੀ, ਹੁਣ ਮੈਂ ਉੱਧਰ ਵੀਡੀਓ ਦੇਖੀ ਹਿਮਾਚਲ ਵਾਲੀ ਸਾਈਡ ਨੂੰ ਜਦੋਂ ਹੁਣ ਰੋਡ ਖੁੱਲ੍ਹ ਗਏ ਆ, ਹੈ ਨਾ, ਕਿ ਤੁਸੀਂ ਬਿਨਾਂ ਨੈਗੇਟਿਵ ਰਿਪੋਰਟ, ਯਾਰ ਉੱਥੇ ਰਸ਼ ਲੱਗਾ ਹੋਇਆ। ਯੈਸ, ਪੁਰ ਮੈਂ ਹਮਨੇ ਵੀ ਉਹ ਨਿਊਜ਼ ਦੇਖੀ ਸੀ, ਉਹ ਮਤਲਬ ਪ੍ਰੋਪਰ ਪੂਰੀ ਸੜਕ ਪਰ ਰਸ਼ ਲੱਗਾ ਹੋਇਆ ਥਾ।
ਤੇ ਮੈਂ ਦੇਖਿਆ ਮਤਲਬ ਪਹਾੜ ਤੋਂ ਇਹਦੇ ਉੱਪਰੋਂ ਕਿਸੇ ਨੇ ਵੀਡੀਓ ਬਣਾਈ ਆ ਪ੍ਰੋਪਰ ਕੈਮਰੇ 'ਚ, ਜਦੋਂ ਐਂ ਥੱਲੇ ਤੱਕ ਨਾ ਗੱਡੀਆਂ ਹੀ ਗੱਡੀਆਂ ਲੱਗੀਆਂ ਹੋਈਆਂ। ਕੀ ਹੈ ਕਿ ਜਨਤਾ ਉਹ ਸਾਲ ਡੇਢ ਸਾਲ ਤੋਂ ਘਰੇ ਬੈਠੀ ਹੈ, ਹੈ ਨਾ, ਬਾਹਰ ਆਪਾਂ ਜਾ ਨਹੀਂ ਸਕਦੇ ਹਿੱਲ ਸਟੇਸ਼ਨ, ਕਿਉਂਕਿ ਪਹਿਲਾਂ ਤਾਂ ਚਲੋ ਹੁੰਦਾ ਸੀ ਕਿ ਸ਼ਨੀ ਐਤਵਾਰ ਦੀ ਛੁੱਟੀ ਆਈ, ਸ਼ਨੀਵਾਰ ਨਿਕਲੇ, ਐਤਵਾਰ ਸਾਰਾ ਦਿਨ ਬਿਤਾਇਆ, ਨਾਲੇ ਇੰਜੋਏ ਹੋ ਗਿਆ, ਨਾਲੇ ਚੇਂਜ ਹੋ ਗਿਆ, ਨਾਲੇ ਥੋੜਾ ਹੈ ਨਾ ਮਾਇੰਡ ਰਿਲੈਕਸ ਹੋ ਜਾਂਦਾ। ਤੇ ਪਹਿਲਾਂ ਇੱਧਰ ਸੀਗਾ, ਹੁਣ ਮਾਹੌਲ ਲੋਕਡਾਊਨ ਕਰਕੇ ਆਪਾਂ ਲੋਕ ਚੇਂਜ ਹੋ ਗਏ, ਸਾਡੀਆਂ ਆਦਤਾਂ ਵੀ ਕੁਛ ਕਹਿ ਲਓ ਕਿ ਚੇਂਜ ਹੋ ਗਈਆਂ, ਹਨਾ, ਭੁੱਲ ਗਏ ਬਿਕੋਜ਼ ਪਿਛਲੇ ਸਾਲ ਜੋ ਲੋਕਡਾਊਨ ਲਗਾ ਥਾ ਉਸਮੇ ਯੇ ਥਾ ਕਿ ਵੋ ਕੀ ਵੈਕਸੀਨ ਨਹੀਂ ਆਈ ਥੀ ਪਹਿਲੇ ਤੋਂ, तो वो प्रॉपर एक लॉकडाउन गाइड्स किया था हमें कि प्रॉपर गाइडलाइन दी थी कि लॉकडाउन की कि आप बाहर नहीं निकल सकते, तो उस टाइम प्रॉपर लोगों ने भी वो चीज को देखा कि हाँ कि ना जाइए बाहर वाले क्योंकि प्रॉपर दवाई मेडिसिन नहीं आई हुई थी, आप परहेज करना जरूरी भी सीखा कितने कितने, उस टाइम तो जरूरी भी था क्योंकि उस टाइम बहुत ज्यादा ये चीजें हो रही थी। और अभी चलो ठीक है, अभी भी है कोरोना, पर लेकिन अभी चलो लॉकडाउन तो नहीं कह सकते हैं, पर लेकिन कुछ कुछ जगह प्रिकॉशंस, हां प्रिकॉशंस आप हाले भी लेने, ਬੇਸ਼ੱਕ ਆਪਾਂ ਵੈਕਸੀਨ ਲਵਾ ਲਈ ਆ, ਵੈਕਸੀਨ ਆਪਣੇ ਇੰਜੈਕਸ਼ਨ ਲੱਗ ਗਏ, ਲੇਕਿਨ ਪ੍ਰਿਕੋਸ਼ਨ ਜ਼ਰੂਰੀ ਆ, ਮਤਲਬ ਕਿ ਉਹਨਾਂ ਨੇ ਇਹ ਨਹੀਂ ਕਿਹਾ ਕਿ ਵੀ ਤੁਹਾਨੂੰ ਇਹ ਤੁਹਾਡੇ ਕਰੋਨਾ ਨਹੀਂ ਹੋ ਸਕਦਾ, ਇਹ ਇੰਜੈਕਸ਼ਨ ਲਗਾਉਣ ਦਾ ਮਤਲਬ ਇਹ ਹੈ ਕਿ ਤੁਸੀਂ ਸਟਰੋਂਗ ਹੋ ਜਾਓਗੇ ਕਿ ਆਪਾਂ ਬਿਮਾਰੀ ਨਾਲ ਲੜਨ ਜੋਗੇ ਹੋ ਜਾਵਾਂਗੇ ਅਸੀਂ। ਯੈਸ, ਆਪਕੀ ਬਿਮਾਰੀ ਜੋ ਆਪਕੇ ਅੰਦਰ ਉਸਮੇ ਤੋਂ ਆਪਕੀ ਜੋ ਵੀ ਕਰੋਨਾ ਕੀ ਬਿਮਾਰੀ ਆਪਕੋ ਹੋਗੀ ਵੋ ਉਸਮੇ ਲੜਨੇ ਕੀ ਆਪਕੋ ਸ਼ਕਤੀ ਮਿਲੇਗੀ, ਔਰ ਉਸਕੇ ਸਾਥ ਸਾਥ ਆਪਕੀ ਇਮਿਊਨਿਟੀ ਕੋ ਥੋੜੀ ਸਟਰੋਂਗ ਕਰੇਗਾ ਕਿ ਆਪਕੇ ਅੰਦਰ ਜੋ ਵੀ ਬੈਕਟੀਰੀਆ ਹੈ ਉਸਕੋ ਥੋੜਾ ਡੈਮੇਜ ਕਰੇ, ਇਹ ਚੀਜ਼ ਹੋਤੀ ਹੈ, ਇਹ ਚੀਜ਼ ਆ। ਅਤੇ ਮੈਂ ਦੇਖਿਆ, ਮੈਨੂੰ ਬੜਾ ਅੱਛਾ ਲੱਗਾ, ਮੈਂ ਕਿਹਾ ਯਾਰ ਪਹਿਲਾਂ ਕਿਆ ਮਾਹੌਲ ਨਾ, ਜਦੋਂ ਵੀਕਐਂਡ ਹੋਣੇ ਚਲੋ ਯਾਰ ਗੱਡੀ ਚੁੱਕੋ ਨਾ, ਆਪਾਂ ਸਾਰਿਆਂ ਨੇ ਕਿਤੇ ਨਾ ਕਿਤੇ ਹਿੱਲ ਸਟੇਸ਼ਨ ਚੱਲ ਜਾਣਾ, ਹੈ ਨਾ, ਅਤੇ ਇੱਕ ਫਿਰ ਉਹ ਬਹੁਤ ਚੀਜ਼ ਫਾਇਦੇਮੰਦ ਹੁੰਦੀ। ਹੁਣ ਉਹਦੇ ਨਾਲ ਕੀ ਹੁੰਦਾ ਸੀਗਾ, ਜਦੋਂ ਆਪਾਂ ਲੋਕ ਪਹਾੜਾਂ 'ਚ ਘੁੰਮਣ ਜਾਂਦੇ ਹਾਂ, ਹਿੱਲ ਸਟੇਸ਼ਨ 'ਤੇ ਜਾਂਦੇ ਹਾਂ, ਅਤੇ ਹੁਣ ਜਿਹੜੇ ਉੱਥੇ ਦੇ ਲੋਕ ਆ, ਹੈ ਨਾ, ਉਹਨਾਂ ਦਾ ਰੁਜ਼ਗਾਰ ਹੀ ਇਹ ਆ। ਹੁਣ ਜਦੋਂ ਉੱਥੇ ਪ੍ਰਟਕ ਜਾਣਾ ਬੰਦ ਹੋ ਗਿਆ, ਆਪਾਂ ਲੋਕਾਂ ਨੇ ਜਾਣਾ ਬੰਦ ਕਰਤਾ, ਉਹਨਾਂ ਦਾ ਵੀ ਕਿਤੇ ਨਾ ਕਿਤੇ ਕਿੰਨਾ ਕੰਮ ਠੱਲ ਹੋ ਗਿਆ ਸੀਗਾ, ਹੈ ਨਾ, ਠੱਲ ਨੋ ਡਾਊਟ ਡੈਫੀਨੇਟਲੀ ਸਾਰਿਆਂ ਦਾ ਹੀ ਹੋਇਆ ਵਾ, ਹੈ ਨਾ, ਕਿਉਂਕਿ ਬਾਜ਼ਾਰ ਬੰਦ ਹੋ ਗਏ ਸੀਗੇ, ਦੁਕਾਨਾਂ ਬੰਦ ਹੋ ਗਈਆਂ, ਦੋ ਦੋ ਤਿੰਨ ਤਿੰਨ ਘੰਟੇ ਦੀ ਖੁੱਲ੍ਹੀਆਂ, ਅਤੇ ਚਲੋ ਬਟ ਫਿਰ ਜਿਹੜੇ ਉਹ ਲੋਕ ਆ ਜਿਹੜੇ ਪਹਾੜੀ ਆਪਾਂ ਜਿਹਨਾਂ ਨੂੰ ਕਹਿ ਦਿੰਦੇ ਹਾਂ ਪਹਾੜਾਂ ਦੇ ਵਿੱਚ, ਉਹ ਤਾਂ ਸਿਰਫ ਆਪਣੇ 'ਤੇ ਡਿਪੈਂਡ ਆ, ਹੈ ਨਾ, ਕਿ ਅਸੀਂ ਲੋਕ ਜਾਵਾਂਗੇ ਉੱਥੋਂ ਖਾਵਾਂ ਪੀਵਾਂਗੇ ਰਵਾਂਗੇ ਤਾਂ ਫਿਰ ਜਾ ਗੱਲ ਬਦਲਣੀ ਆ। ਹੁਣ ਜਿਵੇਂ ਕਿ ਆਪਾਂ ਵੀਡੀਓ 'ਚ ਦੇਖਿਆ ਕਿ ਲੋਕਾਂ ਦੀ ਗੱਡੀਆਂ ਦਾ ਕਿੰਨਾ ਰਸ਼ ਪਿਆ ਹੋਇਆ ਯਾਰ, ਹੈ ਨਾ, ਬੰਦੇ ਨੇ ਵੀਡੀਓ ਬਣਾਈ, ਪਰ ਇੱਕ ਵਿਊ ਕਿੰਨਾ ਸੋਹਣਾ, ਮਤਲਬ ਮੈਨੂੰ ਨਾ ਵਿਊ ਦੇਖ ਕੇ ਬੜਾ ਮਜ਼ਾ ਆਇਆ, ਹੈ ਨਾ, ਕਿ ਇਹ ਵਿਊ ਲੁੱਕ ਗਏ ਸੀਗੇ। ਫਿਰ ਪਿੱਛੇ ਜੀ ਕੀ ਹੋਇਆ ਕਿ ਹੁਣ ਲੋਕਡਾਊਨ ਲੱਗ ਗਿਆ ਸੀਗਾ ਤਾਂ ਪੋਲਿਊਸ਼ਨ ਘੱਟ ਹੋ ਗਿਆ, ਕਿਉਂਕਿ ਗੱਡੀਆਂ ਦਾ ਆਉਣਾ ਜਾਣਾ ਘੱਟ ਹੋ ਗਿਆ, ਹੈ ਨਾ, ਫੈਕਟਰੀਆਂ ਫੁਕਟਰੀਆਂ ਬੰਦ ਹੋ ਗਈਆਂ, ਪੋਲਿਊਸ਼ਨ ਕਲਾਈਮੇਟ ਜਦੋਂ ਸਾਫ਼ ਹੋਇਆ, ਫਿਰ ਕੀ ਹੋਇਆ, ਜਲੰਧਰ ਤੋਂ ਪਹਾੜ ਦੇਖਣੇ ਸ਼ੁਰੂ ਹੋ ਗਏ, ਹੈ ਨਾ, ਜਲੰਧਰ ਜਦੋਂ ਪਹਾੜ ਦੇਖੇ ਨਾ, ਓਏ ਹੋਏ ਕਿਆ, ਮੈਂ ਕਹਿੰਦਾ ਹਰ ਨਿਊਜ਼ ਅਸੀਂ ਕਹਿਣ ਲੱਗ ਪਏ ਸੀ, ਤੂੰ ਮੈਂ ਸਟੇਟਸ ਆਈ ਤਾਂ ਹਿਮਾਚਲ 'ਚ ਰਹਿੰਦੀ ਆ ਜੀ। ਯੈਸ, ਵੋ ਮਤਲਬ ਬਹੁਤ ਜ਼ਿਆਦਾ ਲੋਕਾਂ ਨੇ ਮਤਲਬ ਵੀਡੀਓ ਬਣਾ ਕੇ ਉਸਕੀ ਫੋਟੋਜ਼ ਕਲਿੱਕ ਕਰ ਬਹੁਤ ਵੋ ਟਾਈਮ ਵੋ ਵਾਇਰਲ ਹੁਆ ਥਾ। ਹਾਂ, ਮਤਲਬ ਫਿਰ ਸਨ ਪਹਿਲਾਂ ਤਾਂ ਮੈਨੂੰ ਨਾ ਜਦੋਂ ਮੈਂ ਦੇਖਿਆ ਵੀ ਲੋਕੀ ਸਟੇਟਸ ਪਾਈ ਜਾਣ ਕੋਠੇ ਚੜ੍ਹ ਚੜ੍ਹ ਕੇ, ਹੈ ਨਾ, ਕਿ ਪਹਾੜ ਦੇ ਦੇ ਪਹਾੜ ਦੇ ਦੇ, ਮੈਂ ਕਿਹਾ ਯਾਰ ਕੀ ਇੱਦਾਂ ਥੋੜ੍ਹੀ ਹੋ ਸਕਦਾ, ਮੈਂ ਲੰਮਾ ਪਿਆ ਥੱਲੇ, ਹੈ ਨਾ, ਕਿਉਂਕਿ ਲੋਕਡਾਊਨ 'ਚ ਆਲਸ ਪਿਆ ਹੁੰਦਾ ਸੀ, ਕਰਨਾ ਕੀ ਹੈ, ਸਵੇਰੇ ਉੱਠੋ ਰੋਟੀ ਖਾਧੀ ਫੇਸ ਹੋਏ, ਉੱਠੋ ਰੋਟੀ ਖਾਧੀ ਫੇਸ ਹੋ ਗਈ, ਹੁਣ ਆਹੀ ਕਹਿੰਦਾ ਸੀਗਾ ਲੋਕਡਾਊਨ 'ਚ, ਹੋਰ ਕੀ ਕਰਨਾ, ਟੀਵੀ ਚੱਲਦਾ ਰਹਿੰਦਾ ਸੀਗਾ, ਫੋਨ 'ਤੇ ਲੱਗੇ ਰਹੋ। ਉਹ ਮੈਂ ਕਿਹਾ ਨਹੀਂ, ਮੈਂ ਕਿਹਾ ਐਵੇਂ ਝੂਠ ਆ, ਕਹਿੰਦਾ ਨਹੀਂ ਉੱਪਰ ਚੜ੍ਹ, ਉੱਪਰ ਚੜ੍ਹ, ਤੂੰ ਟੈਰਿਸ 'ਤੇ ਆ। ਮੈਂ ਕਿਹਾ ਯਾਰ ਠੀਕ ਆ, ਮੈਂ ਚੱਲ ਠੀਕ ਆ, ਮੈਂ ਜਾਂਦਾ। ਮੈਂ ਜਦੋਂ ਗਿਆ, ਮੈਂ ਸੱਚੀ ਮੈਂ ਤਾਂ ਆਪ ਹੈਰਾਨ ਕਿ ਇੱਦਾਂ ਕਿੱਦਾਂ ਹੋ ਗਿਆ, ਮਤਲਬ ਕਿ ਪਹਿਲਾਂ ਨਹੀਂ ਸੀ ਕਦੀ ਇੱਦਾਂ ਹੁੰਦਾ। ਫਿਰ ਦੱਸਿਆ ਜਦੋਂ ਘਰ ਦੇ ਸੀ ਕਿ ਹੁਣ ਜਿਵੇਂ ਮੌਸਮ ਸਾਫ਼ ਹੋ ਗਿਆ, ਹੈ ਨਾ, ਆਪਣਾ ਕਲਾਈਮੇਟ ਸਾਫ਼ ਹੋ ਗਿਆ, ਜਿਹੜੀ ਏਅਰ ਪੋਲਿਊਸ਼ਨ ਘੱਟ ਹੋ ਗਈ, ਹੈ ਨਾ, ਗੱਡੀਆਂ ਦਾ ਆਉਣਾ ਜਾਣਾ ਜੇ ਹੁਣ ਬੰਦ ਹੋ ਗਿਆ, ਡੈਫੀਨੇਟਲੀ ਆਪਣਾ ਜਿਹੜਾ ਧੂੰਆਂ ਤਾਂ ਨਹੀਂ ਉੱਡੂੰਗਾ, ਫੈਕਟਰੀਆਂ ਨਹੀਂ ਚੱਲਣਗੀਆਂ। ਹੁਣ ਮੌਸਮ ਸਾਫ਼ ਹੋ ਗਿਆ ਤਾਂ ਸਾਨੂੰ ਕਿੱਦਾਂ ਹੋ ਯਾਰ, ਹਿਮਾਚਲ ਬਹੁਤ ਦੂਰ ਆ, ਫਿਰ ਵੀ ਜਲੰਧਰ ਤੋਂ ਪਹਾੜ ਦੇਖਣੇ, ਬਰਫੀਲੇ ਪਹਾੜ ਦੇਖਦੇ, ਬੜਾ ਮਤਲਬ ਆਪਣਾ ਆਪ ਨੂੰ ਫੀਲ ਆਉਣ ਲੱਗ ਪਿਆ, ਲੈ ਵੀ ਅਸੀਂ ਪਹਾੜੀ 'ਚ ਪਹੁੰਚ ਗਏ, ਮੈਂ ਇੱਕ ਵੱਖਰਾ ਮਾਹੌਲ ਚੱਲ ਹੁੰਦਾ। ਅਤੇ ਮਤਲਬ ਫਿਰ ਜਦੋਂ ਮੈਂ ਆਹ ਵਾਲੀ ਵੀਡੀਓ ਦੇਖੀ ਆਹ, ਅਤੇ ਮੈਨੂੰ ਸੀਗਾ ਵੀ ਯਾਰ ਹੁਣ ਟਾਈਮ ਆ ਗਿਆ ਜਾਣ ਵਾਲਾ, ਪਹਾੜੀ ਵਾਲਾ ਵੀ ਆਪਾਂ ਜਾ ਕੇ ਜੀ ਹੁਣ, ਹੈ ਨਾ, ਤੁਸੀਂ ਵੀ ਜ਼ਰੂਰ ਘੁੰਮ ਜਾਓ, ਕਿਉਂਕਿ ਬੜਾ ਚਿਰ ਹੋ ਗਿਆ, ਮੈਡਮ ਸਾਲ ਤੋਂ ਉੱਤੇ ਦਾ ਹੋ ਗਿਆ ਕਿ ਆਪਾਂ ਹੁਣ ਲੋਕ ਘਰੇ ਬੈਠੇ ਆ, ਇੱਕ ਤਰ੍ਹਾਂ ਸੇ ਡੇਢ ਸਾਲ ਤੋਂ ਹੋ ਹੀ ਚੁੱਕਾ ਹੈ ਕਰੋਨਾ ਕੇ ਕਰਕੇ, ਬਸ ਆਲੇ ਦੁਆਲੇ ਵੋ ਚੀਜ਼ ਵੋ ਬਣੀ ਹੋਈ ਹੈ ਹਮਾਰੀ, ਕਿ ਵੋ ਟੈਨਸ਼ਨ ਬੜੀ ਹੈ ਕਿ ਇੱਕ ਜੋ ਟੈਨਸ਼ਨ ਬਹੁਤ ਜ਼ਿਆਦਾ ਹੋ ਗਈ ਕਿ ਜੋ ਪਿਛਲੇ ਸਾਲ ਲੋਕਡਾਊਨ ਲੱਗਾ ਤਾਂ ਬਹੁਤ ਜ਼ਿਆਦਾ ਪਿੱਛੇ ਚਲੇ ਗਏ ਤੇ ਉਸੇ ਚੀਜ਼ ਕੋ ਅਭੀ ਰਿਕਵਰ ਕਰ ਰਹੇ ਹਾਂ, ਬਹੁਤ ਆਪਕੋ ਪਤਾ ਹੀ ਹੈ ਕਿ ਕਰੋਨਾ ਕਾਰਨ ਬੇਰੁਜ਼ਗਾਰੀ ਇਤਨੀ ਜ਼ਿਆਦਾ ਹੋ ਰਹੀ ਹੈ,
मतलब सबकी इम्प्लॉयज की इनकम कम हो चुकी है, वो सबको स्ट्रेस के कारण भी बहुत ज्यादा लोग मतलब हाँ। नीचे जा रहे हैं कि हमें वो स्ट्रेस है। अगर आपको स्ट्रेस दूर करना है तो प्लीज आप भी जाओ, हिल स्टेशन जाओ, जरूर जाओ, उसे भी जावांगे, अपना फ्रेश एयर लो वहां जाकर, सब भी जाओ। मैं तो ये नहीं कह हम भी जाएंगे, ओदा बंदा बाजार भी कम होता ना, वैसे ही माइंड फ्रेश हो जाता। अच्छा हूँ मैं एक गल, मैं एक गल हो गई अपनी, क्योंकि वीडियो तो मैंने देख के मैं बड़ा इंस्पायर जो होगा, तो जे लॉकडाउन के हम अपने कई जे सैलीब्रिटीज़ है ना वो एक्सपायर हो गए, ऋषि कपूर साहब हो गए, सगे इरफान खान जी खान। फिर चलो कह लो कि उन्होंने एक जिंदगी अपनी जीती, हूँ एक जी अपने सुशांत सिंह राजपूत वो मिस्ट्री हाल तक भी आ, अभी तक उनकी मतलब पुष्टि नहीं हो पाई। हाँ क्लीयर होया नहीं, केस बंद हो गया कि ना कि, तो हूँ साल हो गया उन्होंने डैथ नू है ना, डैथ एनिवर्सरी नू। वो बंद भी नहीं कह सकते केस को, अभी भी वो केस चल रहा है, पर लेकिन कब आज तक उसकी पुष्टि नहीं की पा रही है कि वो कैसे उनकी डेथ क्यों हुई, किसने की है, या ड्रग्स उसने खुद लिए हैं या ड्रग्स उसको किसी ने दिए हैं। मैनू की लगा कि सुसाइड केस नू पता नहीं, चलो सुसाइड आए हम, सुसाइड नो डाउट जो बंदा करता है तो किसी ना किसी या तो वो बहुत ज़्यादा प्रेशर होंदा है ना, वो स्ट्रेस्ड होंदा है, या मतलब हुण लाइफ का कोई इधर मोड़ आ जाता वा। हुण मैं छोटी एग्जाम्पल देना कि आप अपने चुंडी नहीं वट सकते है ना, अपने आप हैंग करना यार कि वही गल फिर जो हाँ कह रहे हो कि उसको थोड़ा बहुत डिप्रेशन था, जैसे आपने बताया अभी कि अगर सुसाइड कोई अटैम्प्ट करता है तो वो एक रीज़न होता है उसके पीछे भी कि हाँ। किसी के साथ कुछ हुआ है या उसको डिप्रेशन है किसी बात को लेकर। अगर हम बात करें जब सुसाइड उसने सर ने सुशांत सिंह राजपूत ने जब अटैम्प्ट किया था, उससे पहले उन्होंने एक पोस्ट शेयर की थी अपने मदर के साथ। यस वो पोस्ट आप जरूर देखना, वो पोस्ट मतलब उसमें काफी कैप्शन में लिखा हुआ था कि माँ को याद किया जा रहा है ऐसे, मतलब वो एक उस पोस्ट के राही पता चल रहा था कि या वो अपनी मम्मा को याद करे या वो किसी चीज की टेंशन ले रहे हैं। उन उन्होंने क्योंकि डेथ एनिवर्सरी एक साल हो गया ते जो तो जो तो चलो केस नामा चलो उदो चैनल्स ने बड़ा हाईलाइट किया, तो उन्होंने मौत को फिर ड्रग्स में बदलिया गया है ना, ड्रग्स के कारण बहुत सारे सैलैब्रिटी सामने आए कि उन्होंने ड्रग्स करते थे, ड्रग रैकेट करते थे। जो उनको ड्रग्स दिए गए हैं उसमें नाम भी कितनों जनों का आया, पर अभी तक उस चीज़ की पुष्टि नहीं की जा रही कि हाँ कि किसने ड्रग्स दिए हैं। मैनू ना एक गल बड़ा उदो मतलब समझ ही नहीं लगी सी कि जो जो चलो मौत तो एक सुसाइड केस सॉल्व करने के करते करते जो वो ड्रग केस से आए
ਹੁਣ ਸੈਲੀਬ੍ਰਿਟੀਜ਼ ਦਾ ਨਾਮ ਤਾਂ ਆਇਆ ਨੇ ਕਿ ਚਲੋ ਠੀਕ ਆ ਉਹਦੇ ਫਰੈਂਡ ਸੀਗੇ ਜਾਂ ਯਾਰ ਦੋਸਤ ਇਕੱਠੇ ਹੋ ਕੇ ਕਰਦੇ ਸੀ ਜਿਵੇਂ ਵਗੈਰਾ, ਉਹਦੇ ਵਿੱਚੋਂ ਕਿੱਡੇ ਵੱਡੇ ਵੱਡੇ ਡਰੱਗ ਰੈਕੇਟਸ ਜਿਹੜੇ ਹੁੰਦੇ, ਜਿਹੜੇ ਡਰੱਗ ਡੀਲਰ ਜਿਹਨੂੰ ਕਹਿੰਦੇ ਆ, ਉਹਨਾਂ ਦਾ ਨਾਮ ਸਾਹਮਣਾ ਆਇਆ। ਡਰੱਗ ਡੀਲਰ ਵੀ ਛੋੜੋ, ਉਹ ਡਰੱਗ ਡੀਲਰ ਕੇ ਸਾਥ ਸਾਥ ਬਾਲੀਵੁੱਡ ਇੰਡਸਟਰੀ ਕਾ ਪ੍ਰੋਪਰ ਖੁਲਾਸਾ ਹੁਆ ਥਾ ਯੇ ਵੀ ਸਾਥ ਮੇਂ ਕਿ ਔਰ ਵੀ ਕੌਨ ਕੌਨ ਹੈ, ਮਤਲਬ ਐਕਟਰੈਸ ਔਰ ਮਤਲਬ ਐਕਟਰ ਕੌਨ ਕੌਨ ਸੀ ਇਹ ਡਰੱਗਸ ਲੇਤੇ ਹੈ। ਹਾਂ ਹੈ ਨਾ, ਮਤਲਬ ਕਿ ਉਹਨਾਂ ਦਾ ਰਿਲੇਸ਼ਨ ਕਿੱਡੇ, ਮਤਲਬ ਇੱਕ ਤਰ੍ਹਾਂ ਦਾ ਯਾਰ ਉਹ ਡਰੱਗ ਡੀਲਰ ਜਿਹੜੇ ਹੁੰਦੇ ਆ, ਮਤਲਬ ਇਲੀਗਲ ਕੰਮ ਹੀ ਹੈ ਸਾਰਾ ਉਹਨਾਂ ਦਾ, ਮਤਲਬ ਕਿ ਕਿੱਦਾਂ ਦੇ ਬੰਦਿਆਂ ਦਾ ਤਾਲੁਕ ਹੁੰਦਾ ਸੀਗਾ, ਇਹ ਕੁਛ ਕਿੱਦਾਂ ਕੁਛ ਪਤਾ ਲੱਗਾ ਕਿ ਪਰਦੇ ਦੇ ਪਿੱਛੇ ਕੀ ਸੱਚਾਈ ਹੁੰਦੀ ਆ, ਹੈ ਨਾ। ਹਾਲਾਂਕਿ ਚਲੋ ਕਈਆਂ ਨੇ ਕਿਹਾ ਕਿ ਮੇਰਾ ਸ਼ਾਇਦ ਜਿਵੇਂ ਰੌਕ ਸਟਾਰ ਦੇ ਵਿੱਚ ਜਦੋਂ ਰਣਵੀਰ ਕਪੂਰ ਨੂੰ ਰੱਖਿਆ ਗਿਆ, ਉਹਨਾਂ ਨੇ ਕਿਹਾ ਕਿ ਰੌਕ ਸਟਾਰ ਫਿਲਮ ਸੀਗੀ, ਮੈਂ ਇੱਦਾਂ ਦਾ ਬੰਨਾ ਸੀਗਾ ਤਾਂ ਕਰਕੇ ਉਹਦੇ ਵਿੱਚ ਮੈਂ ਕੁਛ ਟਾਈਮ ਨਹੀਂ ਕੀਤਾ ਸੀਗਾ, ਜਾਂ ਇੱਧਰ ਮਤਲਬ ਇੱਦਾਂ ਦੇ ਬਿਆਨ ਮੈਂ ਸਾਹਮਣੇ ਆਏ ਸੀਗੇ। ਬਟ ਫਿਰ ਵੀ ਜਦੋਂ ਫਿਰ ਸਾਨੂੰ ਇਹ ਚੀਜ਼ਾਂ ਪਤਾ ਲੱਗਦੀਆਂ, ਫਿਰ ਇੱਕ ਤਾਂ ਉਹ ਹੁੰਦਾ ਕਿ ਯਾਰ ਇਹ ਚੀਜ਼, ਇਹ ਲੋਕ ਵੀ ਇੱਦਾਂ ਦੇ ਕੰਮ, ਕਿਉਂਕਿ ਅਸੀਂ ਲੋਕ ਕੀ ਆ ਕਪੂਰ ਕੀ ਮੂਵੀ ਕੇ ਸਾਥ ਸਾਥ ਵੀ, ਔਰ ਇੱਕ ਸ਼ਾਹਿਦ ਕਪੂਰ ਕੀ ਮੂਵੀ ਵੀ, ਜਿਸ ਮੈਂ ਕਰੀਨਾ ਕਪੂਰ ਮੈਮ ਵੀ ਥੇ, ਜਿਸ ਮੈਂ ਦਲਜੀਤ ਉੜਤਾ ਪੰਜਾਬ, ਉੜਤਾ ਪੰਜਾਬ, ਉੜਤਾ ਪੰਜਾਬ, ਹਾਂ ਯੈਸ। ਹਾਲਾਂਕਿ ਉੜਤਾ ਪੰਜਾਬ ਦਾ ਕਿੰਨਾ ਉਹ ਮਤਲਬ ਕ੍ਰਿਟੀਸਿਜ਼ਮ ਕਿੰਨਾ ਹੋਇਆ ਸੀਗਾ ਲੋਕਾਂ ਨੇ, ਕਿੰਨਾ ਕਿ ਨਹੀਂ ਅਸੀਂ ਹੋਣ ਨਹੀਂ ਦੇਣੀ ਕਿਉਂਕਿ ਉੜਤਾ ਪੰਜਾਬ ਦੇ ਵਿੱਚ ਪੰਜਾਬ ਨੂੰ ਉਹ ਬਦਨਾਮ ਕੀਤਾ ਗਿਆ ਸੀਗਾ। ਫਿਰ ਪੰਜਾਬ ਕੋ ਬਦਨਾਮ ਨਹੀਂ ਕਿਹਾ ਥਾ, ਇਹ ਰਿਐਲਿਟੀ ਉਹਨਾਂ ਨੇ ਸੱਚਾਈ ਬਤਾਈ ਥੀ ਕਿ ਐਸਾ ਯਹਾਂ ਪਰ ਐਸੇ ਚੀਜ਼ਾਂ ਹੋ ਰਹੀ ਹੈ, ਇਹ ਚੀਜ਼ ਹੈ। ਹਾਲਾਂਕਿ ਪੰਜਾਬ 'ਚ ਨਹੀਂ, ਮਤਲਬ ਬਹੁਤ ਜਗ੍ਹਾ ਆ, ਲੁੱਕ ਲੁੱਕ ਕੇ ਕੰਮ ਤਾਂ ਹਰ ਇੱਕ ਜਗ੍ਹਾ 'ਤੇ ਹੁੰਦੇ ਆ, ਬਟ ਉਹਦੇ ਵਿੱਚ ਕੀ ਉਹ ਫਿਲਮ ਨੂੰ ਤਾਂ ਲੋਕ ਜ਼ਿਆਦਾ ਕਰਦੇ ਪਏ ਸੀਗੇ, ਫਿਰ ਉਹ ਪੋਲੀਟੀਸ਼ੀਅਨ ਮੁੱਦਾ ਬਣ ਗਿਆ, ਕਿਉਂਕਿ ਆਈ ਥਿੰਕ ਉਦੋਂ ਇਲੈਕਸ਼ਨਸ ਵੀ ਸੀਗੇ, ਹੈ ਨਾ। ਪੋਲੀਟੀਸ਼ੀਅਨ ਮੁੱਦਾ ਬਣ ਗਿਆ ਕਿ ਨਹੀਂ ਇਹ ਫਿਲਮ ਰਿਲੀਜ਼ ਨਹੀਂ ਹੋਣ ਦੇਣਾ ਜੀ, ਪੰਜਾਬ ਨੂੰ ਬੁਰਾ ਕਹਿੰਦੀ ਆ ਇਹ ਵਗੈਰਾ, ਫਿਰ ਉਹ ਫਿਲਮ ਲੀਕ ਹੋ ਗਈ, ਹੈ ਨਾ। ਲੀਕ ਹੋਣ ਦੇ ਨਾਲ ਕੀ ਹੋਇਆ ਕਿ ਉਹ ਫਿਰ ਲੋਕਾਂ ਨੇ ਪਹਿਲਾਂ ਦੇਖ ਲਿਆ, ਅਤੇ ਉਹਦੇ ਵਿੱਚ ਉਹਦੇ ਨਾਲ ਫਿਰ ਉਸ ਟਾਈਮ ਨੁਕਸਾਨ ਹੋਇਆ ਸੀ ਫਿਲਮ ਇੰਡਸਟਰੀ ਨੂੰ ਕਾਫੀ, ਕਿਉਂਕਿ ਹੁਣ ਜਿਨ੍ਹਾਂ ਨੇ ਪ੍ਰੋਡਿਊਸਰਸ ਨੇ ਪੈਸੇ ਕਮਾਉਣੇ ਆ, ਜਿੱਦਾਂ ਵੀ ਆ, ਉਹ ਇੱਕ ਤਰੀਕੇ ਨਾਲ ਉਹਨਾਂ ਦਾ ਰੋਜ਼ਗਾਰ ਹੀ ਆ, ਹੈ ਨਾ। ਲੋਕ ਭਾਵੇਂ ਜੋ ਮਰਜ਼ੀ ਕਹਿ ਦੇਣ ਕਿ ਇਹ ਫਿਲਮਾਂ ਇੱਦਾਂ ਦੀ ਹੁੰਦੀ ਉੱਦਾਂ ਦੀ ਹੁੰਦੀ ਆ, ਕਿਉਂਕਿ ਹਰ ਇੱਕ ਬੰਦੇ ਰੋਜ਼ਗਾਰ, ਹੁਣ ਜਦੋਂ ਇੱਕ ਫਿਲਮ ਦੇ ਨਾਲ ਮੈਂ ਦੱਸ ਦੀ ਕਿ ਇੱਕ ਘੱਟੋ ਘੱਟ 250 ਬੰਦੇ ਦੀ ਟੀਮ ਹੁੰਦੀ ਆ, ਹੈ ਨਾ, ਹਰ ਇੱਕ ਦੀ ਰੋਟੀ ਜੁੜੀ ਹੁੰਦੀ ਆ, ਅਤੇ ਇਹ ਫਿਰ ਉਹ ਕੀ ਕੀਤਾ, ਉਹ 'ਚ ਕੁਛ ਸ਼ਰਾਰਤੀ ਤੱਤਵਾਂ ਨੇ ਉਹ ਫਿਲਮ ਲੀਕ ਕਰ ਦਿੱਤੀ, ਹੈ ਨਾ। ਅਤੇ ਹਾਲਾਂਕਿ ਉਹਦੇ ਵਿੱਚ ਚਲੋ ਨੋ ਡਾਊਟ ਦੱਸਿਆ ਸੀਗਾ, ਲੇਕਿਨ ਉਹ ਹਰ ਇੱਕ ਫਿਲਮ ਦੇ ਵਿੱਚ ਜਦੋਂ ਕੋਈ ਦੇਖਦੇ ਆ ਨਾ, ਉਹਦੇ ਵਿੱਚ ਕੋਈ ਨਾ ਕੋਈ ਇੱਕ ਤੱਥ ਲੁਕਿਆ ਹੁੰਦਾ, ਹੁਣ ਉਹ ਤਰੀਕਾ ਸਾਡਾ ਕਿ ਅਸੀਂ ਉਹ ਤੱਥ ਨੂੰ ਦੇਖਣਾ ਕਿਵੇਂ, ਪੋਜ਼ਿਟਿਵ ਤਰੀਕੇ ਨਾਲ ਦੇਖਣਾ ਕਿ ਨੈਗੇਟਿਵ ਤਰੀਕੇ ਨਾਲ ਦੇਖਣਾ। ਹਮੇਸ਼ਾ ਹਮ ਇਹ ਚੀਜ਼ ਨੋਟ ਕਰਤੇ ਹੈ, ਮੋਸਟਲੀ ਹਮ ਅਗਰ ਬਾਤ ਕਰੇ ਤੋ ਹਮ ਕੋਈ ਵੀ ਮੂਵੀ ਦੇਖੀ ਜਾਂ ਕੋਈ ਵੀ ਸੀਰੀਅਲ ਦੇਖੇ, ਕੁਛ ਵੀ, ਹਮੇ ਸਿਰਫ ਉਸਮੇ ਨੈਗੇਟਿਵਿਟੀ ਦਿਖਦੀ ਹੈ ਕਿ ਉਸਨੇ ਐਸਾ ਕਰ ਦਿਆ, ਉਸਨੇ ਐਸਾ ਕਿਉਂ ਕੀਆ, ਉਸਨੇ ਕਿਉਂ ਮਾਰਾ, ਜਾਂ ਉਸਨੇ ਕਿਉਂ ਡਰੱਗਸ ਲਿਆ। ਅਭੀ ਹਮ ਉਸਕਾ ਅਗਰ ਰੀਜ਼ਨ ਦੇਖਨੇ ਮੇਂ ਪੂਰੀ ਫੋਰਮ ਫਿਲਮ ਕੋ ਐਂਡਿੰਗ ਮੇਂ ਦੇਖੇਂਗੇ ਨਾ, ਤੋ ਆਪਕੋ ਉਸਮੇ ਪੋਜ਼ਿਟਿਵਿਟੀ ਵੀ ਬਾਅਦ ਮੇਂ ਆਪਕੋ ਦਿਖਾਏਂਗੇ ਦਿਖਾਏਂਗੇ ਕਿ ਯੇ ਬਾਤ ਥੀ ਤੋ ਵੋ ਬਾਤ ਐਸੇ ਹੀ ਹਾਂ, ਉਹ ਕਿਉਂ ਹੋਈ, ਕਿੱਦਾਂ ਹੋਈ, ਕੈਸੇ ਹੋਈ, ਕੈਸੇ ਕਿਉਂ ਨਾ, ਫਿਰ ਐਂਡ ਕੀ ਬਣਿਆ। ਯੈਸ, ਹੁਣ ਇਹ ਸਭ ਖਬਰਾਂ ਜੋ ਆਪਾਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ, ਹੁਣ ਸੋਸ਼ਲ ਮੀਡੀਆ ਤੋਂ ਇੱਕ ਨਾ ਵੀਡੀਓ ਮੈਂ ਦੇਖੀ ਥੋੜ੍ਹੇ ਦਿਨ ਪਹਿਲਾਂ ਮੈਡਮ, ਉਹ ਵੀਡੀਓ ਸੀਗੀ ਕਿ ਖੋਏ ਵਾਲੀ ਕੁਲਫੀ ਵਾਲਾ ਬੰਦਾ ਸੀਗਾ, ਹੈ ਨਾ, ਉਹ ਬੜੀ ਵਾਇਰਲ ਹੋਈ ਵੀਡੀਓ। ਮੈਂ ਕਹਿੰਦਾ ਯਾਰ ਲੋਕਾਂ 'ਚ ਟੈਲੈਂਟ ਕਿੰਨਾ ਭਰਿਆ ਹੋਇਆ, ਹੈ ਨਾ, ਅਤੇ ਸ਼ਾਇਦ ਕਿਸੇ ਨਾ ਕਿਸੇ ਨੂੰ ਮਤਲਬ ਕੋਈ ਕਹਿ ਲਓ ਪਲੇਟਫਾਰਮ ਨਹੀਂ ਮਿਲਦਾ ਉਹਦੇ ਵਾਸਤੇ, ਮੈਂ ਨਹੀਂ ਮਿਲ ਰਿਹਾ, ਮਤਲਬ ਉਹ ਲਿਟਰਲੀ ਜਦ ਹਮਨੇ ਵੀਡੀਓ ਵੋ ਦੇਖੀ ਤੋ ਉਹਨਾਂ ਨੇ ਪ੍ਰੋਪਰ ਹੀ ਸੁਰ ਕੇ ਸਾਥ, ਪ੍ਰੋਪਰ ਸੁਰ ਕੇ ਸਾਥ ਉਹ ਆਪਣੇ ਕੁਲਫੀ ਕੋ ਵੇਚ ਰਹੇ ਹੈ ਕਿ ਖੋਇਆ ਵਾਲੀ ਕੁਲਫੀ, ਮਤਲਬ ਪ੍ਰੋਪਰ ਇੱਕ ਸੁਰ ਕੇ ਸਾਥ। ਆਪ ਵੀ ਉਹ ਵੀਡੀਓ ਜ਼ਰੂਰ ਦੇਖੋ। ਹੁਣ ਪਤਾ ਕਿ ਮੈਂ ਨਾ, ਮੈਨੂੰ ਬੜਾ ਪਿਆਰ ਆ ਸੋਸ਼ਲ ਮੀਡੀਆ ਨਾਲ, ਸੋਸ਼ਲ ਮੀਡੀਆ ਨਾਲ ਇੱਦਾਂ ਕਿ ਹੁਣ ਜੇ ਮੰਨ ਲਓ ਕਿ ਕਿਸੇ ਨੇ ਆਪਣੀ ਐਲਬਮ ਕੱਢਣੀ ਹੈ ਜਾਂ ਗਾਣਾ ਕੱਢਣਾ, ਉਹਦੇ ਵਾਸਤੇ ਕਿਉਂਕਿ ਬਹੁਤ ਪੈਸੇ ਲੱਗ ਜਾਂਦੇ ਨੇ, ਹੈ ਨਾ, ਲੱਖਾਂ ਤੱਕ ਲੱਗ ਜਾਂਦੇ ਨੇ। ਹੁਣ ਸੋਸ਼ਲ ਮੀਡੀਆ ਪਲੇਟਫਾਰਮ ਇੱਕ ਇੱਦਾਂ ਦਾ ਆ ਕਿ ਜਿਹਦੇ 'ਤੇ ਤੁਸੀਂ ਆਪਣੀ ਮਤਲਬ ਆਪਣੀ ਕੋਈ ਵੀ ਕ੍ਰੀਏਸ਼ਨ ਬਣਾਓ, ਕ੍ਰੀਏਟੀਵਿਟੀ ਕੁਛ ਵੀ ਆਪਣੀ, ਸੋਸ਼ਲ ਮੀਡੀਆ 'ਤੇ ਪਾ ਲਓ।
ਸੋ ਦੈਟ ਕਿ ਤੁਹਾਡਾ ਟੈਲੈਂਟ ਲੋਕਾਂ ਤੱਕ ਆ ਜਾਂਦਾ। ਇਸ ਲਈ ਮੈਂ ਸੱਚੀ ਉਹ ਬਹੁਤ ਫੈਨ ਹਾਂ, ਟੈਕਨੋਲੋਜੀ ਨੇ ਬਹੁਤ ਵਧੀਆ ਚੀਜ਼ਾਂ ਬਣਾਈਆਂ ਵੀ ਆ, ਹੈ ਨਾ, ਅਤੇ ਜੇ ਆਪਾਂ ਮਤਲਬ ਵਧੀਆ ਹਿੱਸਾ ਦੇਖੀਏ ਆਪਾਂ ਟੈਕਨੋਲੋਜੀ ਦਾ, ਅਤੇ ਕਿਤੇ ਨਾ ਕਿਤੇ ਕਿੰਨਾ ਹਿੱਸਾ ਯਾਰ, ਕਿੰਨੀਆਂ ਸਾਰੀਆਂ ਵੀਡੀਓਜ਼ ਹੁੰਦੀਆਂ ਜਿਹੜੀਆਂ ਲੋਕ ਹੁਣ ਕਿੰਨੇ ਟੈਲੈਂਟ ਹੁੰਦੇ ਸੀਗੇ ਯਾਰ। ਇੱਕ ਮੈਨੂੰ ਮੈਨੂੰ ਯਾਦ ਆ ਗਿਆ ਉਹਨੇ ਗੱਲਾਂ ਗੱਲਾਂ 'ਚੋਂ, ਮੈਨੂੰ ਸਿੰਗਰ ਦਾ ਨਾਮ ਨਹੀਂ ਯਾਦ ਹੁੰਦਾ, ਤੇਰੇ ਯਾਰ ਦਾ ਤਾਂ ਗਾਣਾ ਸੋਹਣੀਏ, ਉਹ ਬੱਬੂ ਉਹ ਹੈ ਨਾ ਬੰਦੇ ਨੇ ਨਾ ਖਿੜਕੀ 'ਤੇ ਗਾਣਾ ਗਾ ਕੇ ਅਤੇ ਹੈ ਨਾ ਵਜਾ ਕੇ ਅਤੇ ਸੋਸ਼ਲ ਮੀਡੀਆ 'ਤੇ ਕਿਸੇ ਨੇ ਪਾ ਦਿੱਤਾ, ਅਤੇ ਬੱਬੂ ਮਾਨ ਸਾਹਿਬ ਨੇ ਉਹਨੂੰ ਚੱਕ ਲਿਆ, ਹੈ ਨਾ, ਉਹਨਾਂ ਨੇ ਕਿਹਾ ਵੀ ਇਸ ਬੰਦੇ ਨੂੰ ਮੇਰਾ ਨਾਮ ਲਾ ਰਹੇ ਜੀ, ਮੈਂ ਕੈਸਰ ਕਢਾ ਦੂੰਗਾ। ਮਤਲਬ ਇੱਦਾਂ ਦੀ ਚੀਜ਼ਾਂ ਹੋਈਆਂ। ਫਿਰ ਉਹ ਮੈਨੂੰ ਨਾ ਉਹ ਸਿੰਗਰ ਦਾ ਨਾਮ ਨਹੀਂ ਯਾਦ ਆ ਰਿਹਾ ਸੀਗਾ, ਦਰਸ਼ਨ ਲੱਖੇ ਵਾਲਾ, ਦਰਸ਼ਨ ਲੱਖੇ ਹੋਏ, ਬੜੀ ਪੁਰਾਣੀ ਵੀਡੀਓ ਸੀਗੀ, ਮੈਨੂੰ ਹੁਣ ਗੱਲਾਂ ਕਰਦੇ ਕਰਦੇ ਸਾਹਮਣੇ ਆਇਆ ਕਿ ਨਾ ਉਹਨੇ ਜਸਟ ਇੱਕ ਮਤਲਬ ਇੱਕ ਪਿੰਡ ਦਾ ਮੁੰਡਾ ਸੀਗਾ, ਉਹਨੇ ਕੀਤਾ ਖਿੜਕੀ 'ਤੇ ਵਜਾ ਕੇ ਅਤੇ ਗਾਣਾ ਗਾ ਦਿੱਤਾ, ਦੂਸਰੀ ਖਿੜਕੀ 'ਤੇ ਮਤਲਬ ਡੰਡੋ ਵਾਲੀ, ਹਾਂ ਹੈ ਨਾ, ਪਿੰਡ ਦੀ ਖਿੜਕੀ ਸੀਗੀ, ਅਤੇ ਨਾ ਉਹ ਗਾਣਾ ਉਹਦਾ ਇੰਨਾ ਮਸ਼ਹੂਰ ਹੈ, ਹਾਲਾਂਕਿ ਗਾਇਆ ਉਹਨੇ ਬੜਾ ਬਹੁਤ ਸੋਹਣਾ ਗਾਣਾ ਗਾਇਆ ਸੀਗਾ ਅਤੇ ਪ੍ਰੋਪਰ ਨਾਲ ਵਜਾਇਆ ਵੀ ਆ। ਫਿਰ ਬੱਬੂ ਮਾਨ ਸਾਹਿਬ ਨੇ ਕਈਆਂ ਨੇ ਚਲੋ ਉਹਦੀ ਵੀਡੀਓ ਸੁਣੀ, ਹੈ ਨਾ, ਦੇਖੀ ਵੀਡੀਓ, ਵਾਇਰਲ ਬਹੁਤ ਹੋਈ ਉਹ। ਤੈਨੂੰ ਤੇਰੇ ਯਾਰ ਨੂੰ ਤਾਂ ਨੰਗ ਪੁਣੇ ਦਾ ਚੜ ਗਿਆ ਬੁਖਾਰ ਨੱਡੀ ਏ, ਤੈਨੂੰ ਬੈਠ ਕੇ ਪਵਾਣੀ ਰੱਖਦਾ ਟੋਕੀ ਟੋਕੀ ਥਾਰ ਨੱਡੀ ਏ, ਨੀ ਤੇਰੇ ਯਾਰ ਨੂੰ ਤਾਂ ਨੰਗ ਪੁਣੇ ਦਾ ਚੜ ਗਿਆ ਬੁਖਾਰ ਨੱਡੀ ਏ, ਉਹ ਆਪਣੇ ਨਜ਼ਰ ਦੀ ਪੂਰੀ ਹੁੰਦੀ ਕਾਟਨੀ, ਤੈਨੂੰ ਕਿੱਥੋਂ ਲੈਦਾ ਸਕਰੈਚ ਕਾਟਨੀ, ਤੈਨੂੰ ਕਿੱਥੋਂ ਲੈਦਾ ਸਕਰੈਚ ਕਾਟਨੀ, ਜਦੋਂ ਜੇਬ ਚ ਨਾ ਹੋਵੇ ਖਰਚਾ ਕੀ ਕਰਨਾ ਪਿਆਰ ਨੱਡੀ ਏ, ਤੈਨੂੰ ਬੈਠ ਕੇ ਪਵਾਣੀ ਰੱਖਦਾ ਟੋਕੀ ਟੋਕੀ ਥਾਰ ਨੱਡੀ ਏ, ਤੇਰੇ ਯਾਰ ਨੂੰ ਤਾਂ ਨੰਗ ਪੁਣੇ ਦਾ ਚੜ ਕੇ ਬੁਖਾਰ ਨੱਡੀ ਏ, ਕਦੇ ਮੰਗੇ ਫੋਨ ਕਦੇ ਮੰਗੇ ਸੂਟ ਨੀ, ਇਸ਼ਕ ਦਾ ਕਾਤੋਂ ਕੱਢਦੀ ਜਲੂਸ ਨੀ, ਇਸ਼ਕ ਦਾ ਕਾਤੋਂ ਕੱਢਦੀ ਜਲੂਸ ਨੀ, ਉਹ ਕਿਸੇ ਉੱਚੇ ਨਾਲ ਲਾ ਲਾ ਯਾਰੀਆਂ ਜੇ ਕਰਨਾ ਵਪਾਰ ਨੱਡੀ ਏ, ਆਏ ਹੋਏ ਇਹਨੂੰ ਬੈਰ ਜਿਸਵਾਨੀ ਰੱਖਦਾ ਔਖੀ ਔਖੀ ਧਾਰ ਨੱਡੀ ਏ, ਨੀ ਤੇਰੇ ਯਾਰ ਨੂੰ ਤਾਂ ਨੰਗ ਪੁਣੇ ਦਾ ਚੜ ਗਿਆ ਬੁਖਾਰ ਨੱਡੀ ਏ, ਦਰਸ਼ਨ ਲੱਖੇ ਵਾਲਾ ਹਾਰ ਗਿਆ ਏ, ਜਿੰਨੀ ਬਾਜੀ ਮਾਰਨੀ ਸੀ ਮਾਰ ਗਿਆ ਏ, ਜਿੰਨੀ ਬਾਜੀ ਮਾਰਨੀ ਸੀ ਮਾਰ ਗਿਆ ਏ, ਨੀ ਤੇਰੇ ਲਾਰਿਆਂ ਨੇ ਮੰਜੀ ਠੋਕਤੀ ਬਣਾ ਤਗੀ ਤਾਰ ਨੱਡੀ ਏ, ਤੈਨੂੰ ਬੈਰ ਸੁੱਪ ਵਾਲੀ ਸੱਜਦਾ ਟੋਕੀ ਟੋਕੀ ਸਾਰ ਨੱਡੀ ਏ, ਤੇਰੇ ਯਾਰ ਨੂੰ ਤਾਂ ਨੰਗ ਪੁਣੇ ਦਾ ਨੀ ਚੜ ਗਿਆ ਬੁਖਾਰ ਨੱਡੀ ਏ। ਹੁਣ ਇਸੇ ਤਰ੍ਹਾਂ ਮਤਲਬ ਸੋਸ਼ਲ ਮੀਡੀਆ ਨਾ ਬਹੁਤ ਸਾਥ ਦਿੰਦਾ ਆ, ਜੋ ਆਪੀ ਆਪਣੀ ਟੈਲੈਂਟ ਨੂੰ ਆਪਣੀ ਕ੍ਰੀਏਸ਼ਨ ਨੂੰ ਲੋਕਾਂ ਅੱਗੇ ਸਾਹਮਣੇ ਲੈ ਕੇ ਆਓ, ਸੋ ਦੈਟ ਕਿ ਆਪਾਂ ਕਿਤੇ ਨਾ ਕਿਤੇ ਜੇ ਆਪਾਂ ਮੰਨ ਲਓ ਕਿ ਗਾਣਾ ਗੁਣਾ ਨਹੀਂ ਕੱਢ ਸਕਦੇ, ਹੈ ਨਾ, ਕਿਉਂਕਿ ਚਲੋ ਬਹੁਤ ਚੀਜ਼ਾਂ ਉਨੀ ਕੋਸਟਲੀ ਹੁੰਦੀਆਂ, ਆਪਾਂ ਕੋਲ ਇੰਨੀ ਹੱਦ ਨਹੀਂ ਹੈ ਕਿ ਅਸੀਂ ਨਾ ਕਰ ਸਕੀਏ, ਤਾਂ ਸੋਸ਼ਲ ਮੀਡੀਆ ਪਲੇਟਫਾਰਮ ਹੈਗਾ ਆਪਣੇ ਕੋਲ ਜਿਹਦੇ 'ਤੇ ਆਪਾਂ ਆਪਣੇ ਹੁਨਰ ਨੂੰ ਦਿਖਾ ਸਕਦੇ, ਲੋਕਾਂ ਤੱਕ ਲਿਆ ਸਕਦੇ। ਸੋ ਮੈਂ ਸੱਚੀ ਸੋਸ਼ਲ ਮੀਡੀਆ ਦਾ ਬਹੁਤ ਵੱਡੇ ਫੈਨ ਹਾਂ, ਅਤੇ ਮੇਰੀ ਵੀਡੀਓ ਹਾਲ ਤੱਕ ਕੋਈ ਵਾਇਰਲ ਹੋਈ ਨਹੀਂ ਹੈ, ਮੈਂ ਹੀ ਪਾਉਣ ਦੀ ਕੋਸ਼ਿਸ਼ ਕੀਤੀ ਸੀਗੀ ਅਤੇ ਬਟ ਉਹ ਵਾਇਰਲ ਹੋਈ ਹੈ। ਚਲੋ ਮਤਲਬ ਇਹ ਇਹ ਕਿਤੇ ਨਾ ਕਿਤੇ, ਪਰ ਜੋ ਇੱਕ ਅਸਲ ਹੁਨਰ ਹੁੰਦਾ ਨਾ ਉਹ ਲੋਕਾਂ ਅੱਗੇ ਆ ਹੀ ਜਾਂਦਾ, ਹੈ ਨਾ। ਸੋ ਥੈਂਕਸ ਟੂ ਟੈਕਨੋਲੋਜੀ ਜਿਹਨੇ ਸਾਨੂੰ ਇੰਨਾ ਮਤਲਬ ਸੁਖੌਲਾ ਕਰਤਾ, ਹੈ ਨਾ, ਇੱਕ ਤਰੀਕੇ ਨਾਲ। ਇਹ ਵੀ ਛੋਟਾ ਸਾ ਪੁਆਇੰਟ ਮੇਰੇ ਕੋ ਇਹ ਵੀ ਬੋਲਣਾ ਹੈ ਕਿ ਹਾਂ, ਟੈਕਨੋਲੋਜੀ ਆਪਕੇ ਲਈ ਹੀ ਬਣੀ ਹੈ, ਆਪ ਉਸਕੋ ਯੂਜ਼ ਕਰਤੇ ਹੋ, ਪਰ ਉਸਕਾ ਥੋੜਾ ਮਿਸਬਿਹੇਵ ਨਾ ਕਰੇ। ਹਾਂ ਉਹ ਤਾਂ ਹੈ, ਕਿਉਂਕਿ ਬਹੁਤ ਸਾਰੀਆਂ ਆਪਾਂ ਹੁਣ ਚਲੋ ਦੇਖਦੇ ਹੀ ਹਾਂ ਕਿ ਇੱਦਾਂ ਦੀਆਂ ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਨੇ ਕਿ ਜਿਹੜੀਆਂ ਸ਼ਾਇਦ ਹੋਣੀਆਂ ਨਹੀਂ ਚਾਹੀਦੀਆਂ, ਕਿਉਂਕਿ ਜਦੋਂ ਆਪਾਂ ਕਿਸੇ ਨੂੰ, ਕਿਉਂਕਿ ਕਈ ਵਾਰ ਲੋਕ ਗਲਤ ਯੂਜ਼ ਕਰ ਦਿੰਦੇ ਆ ਇਹਨਾਂ ਚੀਜ਼ਾਂ ਦਾ, ਹੈ ਨਾ। ਮੰਨ ਲਓ ਜੀ ਸਾਡੇ ਕੋਲ ਕੈਮਰਾ ਆ, ਹਾਂ, ਤਾਂ ਦੋਨੋਂ ਕੀ ਰਿਸਪੈਕਟ ਰੱਖਕਰ ਇੱਕ ਐਸੇ ਪਲੇਟਫਾਰਮ ਕੋ ਅਗਰ ਆਪ ਸੋਸ਼ਲ ਮੀਡੀਆ ਕੇ ਰਾਹੀਂ ਕਹਿ ਕੁਛ ਗਲਤ ਕਰ ਰਹੇ ਹੋ ਤਾਂ ਪਲੀਜ਼ ਐਸੇ ਮਤ ਕਰਿਆ ਕਰੋ, ਇਹ ਪੋਜ਼ਿਟਿਵਿਟੀ ਹੈ ਕਿ ਆਪ ਉਸਕੋ ਅੱਛੇ ਤਰੀਕੇ ਸੇ ਯੂਜ਼ ਕਰੋ, ਮਿਸਬਿਹੇਵ ਨਾ ਕਰੋ ਉਸ ਚੀਜ਼ ਕਾ। ਉਹ ਤਾਂ ਉਹੀ ਹੈ ਵੀ ਜੇ ਆਪਾਂ ਚਾਹ 'ਚ ਜ਼ਿਆਦਾ ਖੰਡ ਪਾ ਲਓਗੇ ਤਾਂ ਬਾਹਲਾ ਮਿੱਠਾ ਤਾਂ ਚਾਹ ਤਾਂ ਕੌੜੀ ਹੋ ਜਾਂਦੀ ਨਾ, ਇਸ ਕਰਕੇ ਹਮੇਸ਼ਾ ਜੀ ਸਾਨੂੰ ਟੈਕਨੋਲੋਜੀ ਮਿਲੀ ਆ, ਸਾਨੂੰ ਇਹ ਕੁਦਰਤ ਵੱਲੋਂ ਦਾਤ ਹੀ ਆ ਕਹਿਣ ਦਾ ਭਾਵ ਇੱਕ ਤਰੀਕੇ ਨਾਲ, ਹੈ ਨਾ, ਕਿ ਟੈਕਨੋਲੋਜੀ ਪਹਿਲਾਂ ਵੀ ਹੁੰਦੀ ਸੀ ਲੇਕਿਨ ਥੋੜ੍ਹੀ ਹੋਰ ਹਿਸਾਬ ਨਾਲ ਆਉਂਦੀ ਸੀਗੀ, ਹੁਣ ਟੈਕਨੋਲੋਜੀ ਆਪਾਂ ਸਾਇੰਸ ਕਹਿ ਰਹੇ ਕਿ ਹਾਂਜੀ ਸਾਇੰਸ ਕਰਦੀ ਹੈ, ਪਰ ਦਿਮਾਗ ਬੰਦੇ ਦਾ ਹੀ ਹੁੰਦਾ, ਹੈ ਨਾ, ਆਪਾਂ ਲੋਕ ਹੀ ਉਹਨੂੰ ਕ੍ਰੀਏਟ ਕਰਦੇ, ਆਪਾਂ ਲੋਕ ਹੀ ਉਹਨੂੰ ਬਣਾਉਂਦੇ ਆ, ਹੈ ਨਾ। ਕਿੱਥੇ ਚੱਕਾ ਸੀਗਾ, ਜਦੋਂ ਮੈਂ ਜੇ ਉੱਦਾਂ ਗੱਲ ਕਰਾਂ, ਚੱਕਾ ਹੁੰਦਾ ਸੀ ਪਹਿਲਾਂ, ਚੱਕੇ ਨਾਲ ਪਹਿਲਾਂ ਉਹਨੂੰ ਘੁਮਾ ਕੇ ਘੜੇ ਬਣਾਉਂਦੇ, ਫਿਰ ਉਸੇ ਬੰਦੇ ਦਾ ਦਿਮਾਗ ਆ, ਉਹਨੇ ਕੀ ਕਰਿਆ, ਚੱਕੇ ਰੇੜੇ ਨੂੰ ਲਾ ਤੇ, ਚਲੋ ਜੀ ਉਹ ਰੇੜਾ ਤੁਰਨ ਲੱਗ ਪਿਆ,
ਹੈ ਨਾ, ਤੇ ਇਦਾਂ ਦੀਆਂ ਗੱਲਾਂ ਹੁੰਦੀਆਂ ਕਿ ਅਸੀਂ ਆਪਣੇ ਦਿਮਾਗ ਨੂੰ ਕਿੱਦਾਂ ਚਲਾਉਣਾ, ਤੇ ਇਸ ਕਰਕੇ ਹਮੇਸ਼ਾ ਵਧੀਆ ਤਰੀਕੇ ਨਾਲ ਚਲਾਓ, ਵਧੀਆ ਢੰਗ ਨਾਲ ਚਲਾਓ, ਤੇ ਵਧੀਆ ਵਧੀਆ ਵੇਅ 'ਚ ਚਲਾਓ, ਹੈ ਨਾ, ਵਧੀਆ ਰਸਤੇ 'ਤੇ ਲੈ ਕੇ ਜਾਓ, ਆਪਾਂ ਆਪਣੇ ਨਾਲ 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 ਦਿਆਂ ਦਾ ਵੀ ਸੁਧਾਰ ਹੋਵੇ, ਹੈ ਨਾ, ਜਦੋਂ ਅਸੀਂ ਆਪ ਚੰਗੇ ਹੋ ਗਏ, ਵਧੀਆ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ ਤਾਂ ਫਿਰ ਸਾਡਾ ਮਾਇੰਡ ਵਧੀਆ ਬਣ ਜਾਂਦਾ, ਮਾਇੰਡ ਵਧੀਆ ਬਣ ਗਿਆ, ਅਸੀਂ ਵਧੀਆ ਚੰਗੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ। ਅਗਰ ਆਪਕੇ ਆਸ ਪਾਸ ਵੀ ਕੋਈ ਇਸ ਚੀਜ਼ ਕੋ ਮਿਸਯੂਜ਼ ਕਰੇ ਤਾਂ ਆਪ ਉਸਕੋ ਵੀ ਸਮਝਾਓ ਕਿ ਯੇ ਮਿਸਯੂਜ਼ ਵਾਲੀ ਚੀਜ਼ ਨਹੀਂ ਹੈ, ਯੇ ਗਲਤ ਹੈ, ਤੂੰ ਮਿਸਯੂਜ਼ ਕਰ ਰਿਹਾ ਇਸ ਚੀਜ਼ ਕਾ, ਬਿਕੋਜ਼ ਇਸਕੋ ਆਪ ਅੱਛੇ ਤਰੀਕੇ ਸੇ ਯੂਜ਼ ਕਰੋਗੇ ਸ਼ਾਇਦ ਵੋ ਆਪਕੇ ਕੰਮ ਵੀ ਹੈ। ਸੋ ਲਾਸਟ ਆਪਾਂ ਇਹੀ ਗੱਲਾਂ ਬਾਤਾਂ ਕਰਦੇ, ਪਰ ਅੱਜ ਬੜਾ ਅੱਛਾ ਲੱਗਾ ਨਾ, ਇੱਕ ਅਲੱਗ ਹੀ ਟੋਪਿਕ ਜਿਹਾ ਬਣ ਗਿਆ ਆਪਣਾ, ਗੱਲਾਂ ਬਾਤਾਂ ਜਦੋਂ ਕਰਦੇ ਹਾਂ ਸਾਹਮਣੇ ਹੁੰਦੀ ਚੀਜ਼ਾਂ, ਹੈ ਨਾ, ਇੱਕ ਦਿਲ ਖੋਲਵਾਂ, ਦਿਲ ਖੋਲ੍ਹ ਕੇ ਜਿਹੜਾ ਆਪਾਂ ਗੱਲ ਕਰਦੇ, ਫਿਰ ਸੋਚਦੇ ਹਾਂ, ਰਿਮਾਇੰਡ ਕਰਦੇ ਹਾਂ ਗੱਲਾਂ ਨੂੰ ਕਿ ਯਾਰ ਹਾਂ ਇੱਦਾਂ ਹੁੰਦਾ ਸੀਗਾ। ਅਤੇ ਇੱਦਾਂ ਹੀ ਹੈ ਜੀ, ਮਤਲਬ ਕਿ ਹਮੇਸ਼ਾ ਉਹੀ ਆ ਕਿ ਚੀਜ਼ਾਂ ਦਾ ਵਧੀਆ ਤਰੀਕੇ ਨਾਲ, ਅੱਛੇ ਤਰੀਕੇ ਨਾਲ, ਪੋਜ਼ੀਟਿਵ ਤਰੀਕੇ ਨਾਲ ਇਸਤੇਮਾਲ ਕਰੋ। ਜੇ ਟੈਕਨੋਲੋਜੀ ਆਪਾਂ ਨੂੰ ਰੱਬ ਨੇ ਦਿੱਤੀ ਆ ਤਾਂ ਉਹਨੂੰ ਇੱਕ ਵਧੀਆ ਢੰਗ ਨਾਲ ਇਸਤੇਮਾਲ ਕਰੋ ਕਿ ਸੋ ਦੈਟ ਉਹ ਆਪਣੇ ਕਿਸੇ ਵਧੀਆ ਕੰਮ ਆ ਸਕੇ, ਹੈ ਨਾ, ਸਾਡੇ ਕੰਮ ਆ ਸਕੇ। ਅਤੇ ਤੁਸੀਂ ਵੀ ਦੇਖਦੇ ਰਹੋ V24 ਵਿਜ਼ਨ ਪੰਜਾਬ, ਅਤੇ ਹੋਰ ਵੀ ਆਪਾਂ ਗੱਲਾਂ ਬਾਤਾਂ ਲੈ ਕੇ ਤੁਹਾਡੇ ਨਾਲ ਰਾਬਤਾ ਕਰਦੇ ਰਹਾਂਗੇ, ਗੱਲਾਂ ਬਾਤਾਂ ਕਰਦੇ ਰਹਾਂਗੇ, ਮੈਡਮ ਦੱਸਣਗੀਆਂ ਗੱਲਾਂ, ਮੈਂ ਦੱਸੂੰਗਾ ਗੱਲਾਂ, ਅਤੇ ਆਪਣੇ ਸੁਝਾਅ ਸਾਨੂੰ ਭੇਜਦੇ ਜਾ ਕਰੋ, ਸੋ ਦੈਟ ਸਾਨੂੰ ਪਤਾ ਲੱਗੇ ਕਿ ਤੁਸੀਂ ਵੀ ਮਤਲਬ ਸਾਡੇ ਨਾਲ ਜੁੜੇ ਹੋਏ ਹੋ, ਹੈ ਨਾ। ਜਦੋਂ ਜੁੜੇ ਹੁੰਦੇ ਹੋ ਫਿਰ ਸਾਡਾ ਹੌਸਲਾ ਵੱਧਦਾ, ਸਾਨੂੰ ਵੀ ਹੋਰ ਅੱਗੇ ਮਤਲਬ ਗੱਲਾਂ ਬਾਤਾਂ ਕਰਨ ਦਾ ਮੌਕਾ ਮਿਲਦਾ ਆ, ਹੈ ਨਾ, ਅਤੇ ਮਜ਼ਾ ਆਉਂਦਾ ਇਹਨਾਂ ਗੱਲਾਂ ਬਾਤਾਂ ਕਰਕੇ। ਤੁਸੀਂ ਕੁਛ ਕਹਿਣਾ ਚਾਹੋਗੇ ਜਾਂਦੇ ਜਾਂਦੇ? ਨਹੀਂ ਬਸ ਮੈਂ ਕੋਈ ਕੁਛ ਨਹੀਂ ਕਹਿਣਾ ਅਭੀ। ਚਲੋ ਠੀਕ ਹੈ ਜੀ, ਚੰਗਾ ਜੀ, ਮਿਲਦੇ ਹਾਂ, ਫਿਰ ਮਿਲਾਂਗੇ ਆਪਾਂ ਅਗਲੇ ਐਪੀਸੋਡ 'ਚ, ਫਿਰ ਨਵੀਆਂ ਗੱਲਾਂ ਬਾਤਾਂ ਕਰਾਂਗੇ। ਦੇਖਦੇ ਰਹੋ V24 TV, ਧੰਨਵਾਦ।